प्यार भरी सारिਆਂ ਨੂੰ ਸਤਿ ਸ੍ਰੀ ਅਕਾਲ। ਐ ਮੈਂ ਤੁਹਾਨੂੰ ਇੱਕ ਪਾਰਟ 'ਚ ਇਹ ਡਿਜ਼ਾਈਨ ਬਣਾਉਣਾ ਦਿਖਾਇਆ, ਦੂਸਰੇ ਪਾਰਟ 'ਚ ਹੁਣ ਮੈਂ ਤੁਹਾਨੂੰ ਇਹ ਵਾਲਾ ਡਿਜ਼ਾਈਨ ਬਣਾਉਣਾ ਦਿਖਾਉਂਦੀ ਹਾਂ। ਇਹ ਵੇਖੋ, ਮੈਂ ਤੁਹਾਨੂੰ ਇਹ ਦੂਸਰਾ ਪਾਰਟ ਦਿਖਾਣੀ ਬਣਾਉਣਾ। ਦੋਵੇਂ ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਣਾ। ਇਹ ਵੇਖੋ, दो सीधे बुनने असी हूँ। पहला एक मिनट, देखो दो सीधे पा लिए असी। देखो चार सीधे पाने असी। हुण असी ये चार असी एक दो तीन ते चार साढ़े आ क्रीम आ गए। हुण असी 6 मैरून पाने असी। एक दो तीन तीन ते चार पांच ते 6। देखो 6 असी ए पा ले ते एक असी वाइट पा लिया। फिर 6 असी एक दो तीन चार पांच ते 6। देखो 6 असी फिर पा ले। हुण असी एक दो ते तीन असी ए पाने क्रीम। एक साडा लास्ट वाला आ गया। हुण असी देखो ए असी मरून पाने। हुण असी एक दो ते तीन मरून पा के एक असी ए पा लिया। देखो एक दो तीन ते चार साढ़े मैरून आ गए। तीन साढ़े क्रीम आ गए। देखो तीन साढ़े क्रीम आ गए। चार साढ़े मैरून आ गए। देखो चार साढ़े मैरून आ गए। फिर एक दो एक क्रीम आ गया साढ़े इधर। एक साढ़े मैरून आ गए। हुण सीधी सिलाई साड़ी आ गई। देखो सीधी सिलाई विच हुण देखो फिर मैरून। देखो मैरून मैरून आ गए। देखो यह साडा यह साडा आ गया। साडा फिर इत्थे क्रीम आए ना। इत्थे साढ़े दो बच गए मैरून। हुण साढ़े इधर एक दो तीन चार ते पांच साढ़े फिर चिट्टे वाइट आ गए। एक ते दो साढ़े मैरून आ गए। एक साढ़ा फिर आ गया वाइट। मैरून आ गए। मैरून आ गए। हुण पुट्ठी सिलाई साडी आ गई। पुट्ठी सिलाई विच वेखो मैरून आ गए। मैरून आ गए।
ਤੇ ਇਹ ਜਿਹੜੇ ਦੋ ਆ, ਇਹ ਦੋ ਅਸੀਂ ਕਰੀਮ ਪਾਣੇ। ਇਹ ਵੇਖੋ ਦੋ ਸਾਡੇ ਕਰੀਮ ਆ ਗਏ। ਸਾਡਾ ਇੱਕ ਸਾਡਾ ਇਹ ਇੱਥੇ ਇਹ ਬਣਨਾ ਮਰੂਨ, ਤੇ ਇਹ 1 2 ਤੇ 3 ਸਾਡੇ ਆ ਰੰਗ ਆ ਗਏ ਵਾਈਟ। ਇੱਕ ਸਾਡਾ ਮਰੂਨ ਆ ਗਿਆ, ਦੋ ਸਾਡੇ ਵਾਈਟ ਬਣ ਗਏ। ਇਹ ਸਾਡੇ ਮਰੂਨ ਆ ਗਏ। ਦੇਖੋ ਇੱਦਾਂ ਇਹ ਡੱਬੀ ਬਣ ਕੇ ਸਾਡੀ ਇੱਕ ਫੁੱਲ ਤਾਂ ਤਿਆਰ ਹੋ ਗਿਆ ਸਾਡਾ। ਦੇਖੋ ਜੇਬ ਅਸੀਂ 4 ਇੰਚ ਬਣਾ ਕੇ ਫਿਰ ਅਸੀਂ ਜੇਬ ਕੱਢੀ ਉੱਪਰੋਂ, ਹੈ ਨਹੀਂ ਅਸੀਂ। ਇੱਕ ਹੁਣ ਫਿਰ ਸਾਡੇ ਇੱਧਰੋਂ ਮਰੂਨ ਆ ਗਏ, ਇਹ ਮਰੂਨ ਆ ਗਏ ਸਾਡੇ। ਹੁਣ ਇਹ ਸਾਡੇ 4 ਸਾਡੇ ਆ ਬਣ ਜਾਣੇ ਆ। ਚਾਰ ਸਾਡੇ ਆ ਬਣ ਗਏ ਵਾਈਟ। ਇਹ ਮਰੂਨ ਸਾਡਾ ਬਣ ਗਿਆ, ਇੱਕ ਸਾਡਾ ਵਿੱਚ ਵਾਈਟ ਆ ਗਿਆ। ਇਹ ਸਾਡਾ ਇੱਕ ਮਰੂਨ ਬਣ ਗਿਆ। ਫਿਰ ਫਿਰ ਸਾਡੇ 4 ਵਾਈਟ ਬਣ ਗਏ। ਇਹ 4 ਬਣ ਗਏ ਸਾਡੇ, ਬਾਕੀ ਸਾਡੇ ਮਰੂਨ ਆ ਗਏ। ਪੁੱਠੀ ਸਿਲਾਈ ਆ ਗਈ ਹੁਣ ਸਾਡੀ। ਪੁੱਠੀ ਸਿਲਾਈ ਵਿੱਚ ਹੁਣ ਸਾਡੇ ਇਹ 6 ਘਰ ਸਾਡੇ ਇੱਧਰੋਂ ਬਣ ਜਾਣੇ। 1 2 3 4 5 ਤੇ 6, ਤੇ ਇਹ ਸਾਡਾ ਇੱਕ ਵਿੱਚ ਆ ਗਿਆ ਰੰਗ, ਮਰੂਨ ਰੰਗ ਆ ਗਿਆ। ਫਿਰ 6 ਸਾਡੇ ਇਹ ਬਣ ਜਾਣੇ। ਦੇਖੋ 6 ਸਾਡੇ ਵਾਈਟ ਬਣ ਗਏ, ਬਾਕੀ ਫਿਰ ਸਾਡੇ ਮਰੂਨ ਬਣ ਗਏ। ਇਹ ਵੇਖੋ ਸਿੱਧੀ ਸਿਲਾਈ ਆ ਗਈ। ਹੁਣ ਇਹ ਸਾਡੇ ਮਰੂਨ ਸ਼ੁਰੂ ਹੋ ਗਏ। ਫਿਰ ਮਰੂਨ ਤੇ ਇੱਕ ਮਰੂਨ। ਹੁਣ ਸਾਡਾ ਇੱਕ ਹੈ, ਫਿਰ ਮਰੂਨ ਬਣ ਜਾਣਾ। ਇੱਕ ਚਿੱਟਾ ਘਟ ਗਿਆ। ਹੁਣ ਸਾਡੇ 1 2 3 ਤੇ 4 ਸਾਡੇ ਆ ਬਣ ਗਏ। ਇਹ ਸਾਡਾ ਮਰੂਨ ਬਣ ਗਿਆ। ਵਿੱਚ ਜਿਹੜਾ ਮਰੂਨ ਉਹ ਵਾਈਟ ਬਣ ਗਿਆ। ਆ ਵੇਖੋ ਇੱਥੇ ਵੀ ਫਿਰ ਮਰੂਨ ਬਣ ਗਿਆ। 1 2 3 ਤੇ 4, ਬਾਕੀ ਸਾਰੇ ਸਾਡੇ ਮਰੂਨ ਬਣ ਗਏ। ਹੁਣ ਸਾਡੇ ਇੱਥੇ ਆ ਫਿਰ 2 ਬਣ ਗਿਆ। ਵੇਖੋ ਇਹ 2 ਬਣ ਗਏ ਸਾਡੇ ਇੱਥੇ, ਇਹ 2 ਆ ਗਏ। ਆ ਸਾਡਾ ਮਰੂਨ ਬਣ ਗਿਆ। ਇੱਥੇ ਸਾਡੇ 1 2 ਤੇ 3 ਆ ਗਏ ਸਾਡੇ। ਇੱਥੇ ਫਿਰ ਸਾਡਾ ਮਰੂਨ ਬਣ ਗਿਆ। ਦੇਖੋ 1 ਤੇ 2, ਇਹ 2 ਆ ਗਏ ਸਾਡੇ। ਇਹ ਸਾਰੇ ਸਾਡੇ ਬਾਕੀ ਮਰੂਨ ਬਣ ਗਏ। ਦੇਖੋ ਇਹ ਸਾਰੇ ਸਾਡੇ ਮਰੂਨ ਬਣ ਗਏ ਬਾਕੀ। ਫਿਰ ਸਾਡੀ ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ ਫਿਰ ਸਾਡੇ ਮਰੂਨ ਬਣ ਗਈ। ਦੇਖੋ ਮਰੂਨ ਬਣ ਗਈ ਸਾਡੇ। ਸਿੱਧੀ ਸਿਲਾਈ ਫਿਰ ਮਰੂਨ ਬਣ ਗਈ ਸਾਡੀ। ਹੁਣ ਇਹ ਜਿਹੜੇ ਇਹ ਵੀ ਸਾਡੇ ਮਰੂਨ ਬਣ ਜਾਣੇ ਇੱਥੇ। ਇਹ ਵੇਖੋ ਇਹ ਵੀ ਸਾਡੇ ਮਰੂਨ ਬਣ ਗਏ। ਦੇਖੋ ਮਰੂਨ ਬਣ ਗਏ ਸਾਡੇ। ਹੁਣ ਇਹ ਜਿਹੜਾ ਸਰਾਸੀ ਡੱਬੀ ਇੱਥੋਂ ਸ਼ੁਰੂ ਕੀਤੀ, ਇੱਥੇ ਸਾਡਾ ਵਾਈਟ ਆਏ ਨਾ, ਇਹ ਵਾਈਟ ਆਣਾ, ਇਹ ਵਾਈਟ ਆ ਗਿਆ।
ਤੇ ਇਹ ਸਾਡੇ ਮੈਰੂਨ ਆ ਗਏ ਦੋਨੇ ਮੈਰੂਨ ਆ ਕੇ ਤੇ ਇਹ ਸਾਡੇ 1 2 3 ਤੇ 4 ਤੇ ਇਹ 5 ਆ ਗਏ ਸਾਡੇ। ਇਹ ਵੇਖੋ ਇੱਦਾਂ ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣਨਾ। ਇਹ ਵੇਖੋ ਇਹ ਬਣ ਕੇ ਸਾਡਾ ਤਿਆਰ ਹੋ ਗਿਆ। ਇਹ 2 ਸਾਡੇ ਮੈਰੂਨ ਆ ਗਏ। ਹੁਣ ਇੱਥੇ ਸਾਡੇ ਇੱਕ ਫਿਰ ਕਰੀਮ ਆਣਾ। ਇਹ ਵੇਖੋ ਜਿਸ ਤਰ੍ਹਾਂ ਇਹ ਡੱਬੀ ਇਹ ਸਾਡੀ ਬਣੀ, ਇੱਦਾਂ ਹੀ ਡੱਬੀ ਇੱਧਰੋਂ ਇੱਦਾਂ ਬਣ ਕੇ ਤਿਆਰ ਹੋਈ ਨਹੀਂ ਹੈ। ਇਹ ਵੇਖੋ ਇੱਕ, ਬਾਕੀ ਸਾਰੇ ਸਾਡੇ ਮੈਰੂਨ ਆਏ ਨੇ। ਇਹ ਸਾਡੇ ਮੈਰੂਨ ਆ ਗਏ। ਹੁਣ ਸਿੱਧੀ ਪੁੱਠੀ ਸਿਲਾਈ ਆ ਗਈ ਸਾਡੀ। ਪੁੱਠੀ ਸਿਲਾਈ ਆ ਗਈ ਸਾਡੀ। ਪੁੱਠੀ ਸਿਲਾਈ ਫਿਰ ਹੈ। ਹੁਣ ਸਾਡੇ ਪੁੱਠੀ ਸਿਲਾਈ ਵਿੱਚ ਫਿਰ ਇਹ ਇੱਥੋਂ ਪੈ ਜਾਣਾ। ਫਿਰ ਅਗਲਾ ਇਹ ਪੈ ਜਾਣਾ। ਇਹ ਮੈਰੂਨ ਆਏ ਨਾ ਸਾਡਾ। ਇਹ ਮੈਰੂਨ ਆ ਗਿਆ। ਇਹ ਮੈਰੂਨ ਆ ਗਿਆ। ਇਹ ਸਾਡੇ 1 2 3 ਤੇ ਇਹ 4 ਸਾਡੇ ਹੁਣ ਮੈਰੂਨ ਆਏ ਨੇ। 3 ਸਾਡੇ ਵਾਈਟ ਆ ਗਏ। ਇੱਕ ਵਾਈਟ ਆ ਗਿਆ। ਇਹ ਮੈਰੂਨ ਆ ਗਿਆ ਸਾਡਾ। ਇਹ ਸਾਡਾ ਇੱਧਰ 4 ਮੈਰੂਨ ਆਏ ਨੇ ਸਾਡੇ। ਇੱਧਰ ਹੁਣ 2 3 ਤੇ 4 ਤੇ ਇੱਕ ਸਾਡਾ ਇਹ ਵਾਈਟ ਆ ਗਿਆ। ਇਹ ਮੈਰੂਨ ਆ ਗਏ ਸਾਡੇ। ਇਹ ਡੱਬੀ ਸਾਡੀ ਬੰਦ ਹੋ ਜਾਣੀ ਹੁਣ ਇੱਥੇ। ਇਹ ਵੇਖੋ ਫਿਰ ਡੱਬੀ ਸਾਡੀ ਇੱਥੇ ਹੁਣ ਇੱਕ ਪਾ ਕੇ ਫਿਰ ਸਾਡੀ ਡੱਬੀ ਬੰਦ ਹੋਈ ਨਹੀਂ। ਵੇਖੋ ਇੱਕ ਫਿਰ ਸਾਡੇ ਮੈਰੂਨ ਹੋਏ ਨੇ। ਇਹ ਵੇਖੋ ਹੁਣ ਇੱਥੇ ਫਿਰ ਸਾਡੇ ਆ 3 ਆ ਕੇ। 1 2 ਤੇ 3 ਤੇ ਇਹ ਮੈਰੂਨ, ਬਾਕੀ ਇਹ ਮੈਰੂਨ ਆ ਗਿਆ ਸਾਡੇ। ਇਹ ਵੇਖੋ ਇਹ ਮੈਰੂਨ ਆ ਗਿਆ। ਇਹ ਸਾਰੀ ਕਿ ਸਾਡੇ ਮੈਰੂਨ ਆ ਗਏ। ਇੱਕ ਸਾਡਾ ਇੱਥੇ ਵਾਈਟ ਬਣ ਗਿਆ। ਇਹ ਵੇਖੋ 1 2 3 4 ਤੇ 5 ਤੇ 6। ਜਿਸ ਤਰ੍ਹਾਂ ਅਸੀਂ ਥੱਲਿਓਂ 6 ਸ਼ੁਰੂ ਕਰਕੇ ਆ 3 3 ਤੇ 6 ਪਾ ਕੇ ਸ਼ੁਰੂ ਕੀਤਾ, ਇੱਦਾਂ ਸਾਡੇ ਉੱਪਰ ਆ ਗਿਆ। ਵੇਖੋ ਆ ਇੱਥੇ ਪਾ ਕੇ ਮੈਰੂਨ ਬਣ ਗਿਆ। ਆ ਵੇਖੋ ਇਹ ਸਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਆ ਵੇਖੋ ਇਸ ਤਰ੍ਹਾਂ ਬਣ ਗਿਆ। ਵੇਖੋ ਆ ਡੱਬੀ ਜਦੋਂ ਤੁਸੀਂ ਇੱਥੋਂ ਸ਼ੁਰੂ ਕਰਨੇ, ਆ ਜਿਹੜਾ ਇੱਕ ਪੱਤੀ ਆ ਇੱਥੋਂ ਸ਼ੁਰੂ ਹੋਏ ਨਾ, ਇਹ ਡੱਬੀ ਸਾਡੀ ਅੱਧੀ ਆ ਤਿਆਰ ਬਣ ਗਈ ਤੇ ਇਹ ਪੂਰੀ ਸਾਡੀ ਡੱਬੀ ਆ ਬਣ ਗਈ। ਇਹ ਵੇਖੋ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਆ ਵੇਖੋ ਇਹ ਵੇਖੋ ਜਿਸ ਤਰ੍ਹਾਂ ਇਹ ਬਣਿਆ। ਇਹ ਵੇਖੋ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੇ ਲਾਈਕ ਜ਼ਰੂਰ ਕਰਨਾ। ਧੰਨਵਾਦ।